सारे वीरां नूं हाथ जोड़ के प्यार भरी सत श्री अकाल। सत श्री अकाल जी सारयां नूं मेरे वल्लों। ते मने वीर नाल आए खेतां च ते माता तूड़ी दे पंदा पा के रख गई थी ते बरसीन भी वड गई थी ते बाई नाल मैं चकाउण आया है ते बाई दी थानू कणक भी दिखाउंदे आ ते सारे पासे दा व्यू दिखाउंदे आ। गल इदां नहीं बननी, हुण तुसीं वीडियो दे नाल बने रहो, तुहानूं वीडियो दे विच ही पता लगूंगा भी हुण बाई दी कणक भी किदां दी ते होर भी की है। ते हुण आपां करदे वीडियो शुरू। मना जट आ गया जी, हुण चलदे मने जट नाल आपां खेतां नूं ते नाट ग्यारह नूं जोड़ के लिया। मैं मना हुण चले भी बाहर नूं। मने भाई कित्थे चले? बाहरले मतलब मेरे वाले बाहरले मुल्क कनेडा नूं चले। अज हाज देखो गोए चलिया। मने किदां लगदा भाई? पटोला लगते जहाज वाली फीलिंग आ रही है भाई। जरा पिंडा च रेहड़े के उपर बह के खेतों में जाना है, यह फीलिंग तो मेरे जहाज में भी नहीं आती। मर जा नहीं मने पूजा ला के बच्चे भजाना रेड़े पर बह के जाना कख लद के लिया किलोमीटर मत। मैंने किदा लगता भाई? भाई जी सारा व्यू दिख जाता सवेरे शाम का नजारा आंदा खेत ना खेत सारे देखते जाइए फसलों देख के फिर अपने बग्गा बग्गी उठा के। हाँ भाई ये पूछते पादा गेर है पूछ पूछा गेरे समझ ला भाई गेरे है पूछा है। और टाइम तेरे रेड़ा रखे भाई बापू ने कड़ते रेड़े बापू ने बेचते ठीक नी ओ बाद रेड़ा बच्चा ही छाया भरा ऐदा ही चलना जेडे खेत है दो तीन किलोमीटर दूर है साइकिल पर कख लिया औखे तक करके रेड़ा रखे भाई ने सड़क भी कच्ची हो आ पक्की हुई ने भाई मेरे तो नेड़े है ना। हाँ तेरे नेड़े है मेरे नाल ही है भाई मेरे तो घर से थोड़ी दूर है मने दे थोड़ी जी दूर है तक करके रेड़ा रखे गया है। जानवर मने ने थोड़े जे डंगर भी ज्यादा रखे पे है थोड़े जे कख ज्यादा लिया है करके फिर आते नहीं है मने है साइकिल पर होर। चल अपन ने भी घटा देने जानवर हूँ कले तो हम नहीं है फिर बोलद आदत पी रुकदा नहीं बोलद रुकदा नहीं है डंगर फिर सुभा का हो जाता झाड़ो सही गल प्यार चलता यार मना भाई डंडे गले कुड़ा वा पूछ ते गेर पाता हालांकि थोड़ी माता फिर कली जानी करके घट पा के बन के रख गई हुण थोड़ी असीं बड़ियां करदे पंडा थोड़ी ज्यादा ले जूंगे पा के सर जावे दो चार दिन। भाई कणक किद्दां तूं कणक दस पहला गुल्ली डंडा जमा ही नहीं है थोड़ी जी बरसीन उठती पिछे जी बरसीन ची दसो भी क्या पाई है जी बाढ़ उठे क्योंकि हाले ठंड ज्यादा भी तानी उठती निकल रहा मतलब की आ रहा आ रहा ठंड करके यार उठे नहीं रही कोई चीज बाकी थानू कणक वधिया एक सवा वाले का बीज बीजा था दिखा दें जो सवा वाले का बीजा था वैसे तो बाकी सारा कुछ बाबे नानक की कृपा गल सही हो रहे ना वीर क्योंकि मेहनत बहुत होंगी खर्चा बहुत हो जाता है जे फसले ना खर्चा मोड़े फिर असं कहे जोगे भीरे कि नहीं छे महीने किने सौखे भीरे गेड़ा भी मंगती है गेड़ा फसल में रेह मंगन लगता जे खेत जाऊंगे तो समझ लिया फसल ऐ कहती मैं रेह मिल गया खेत आते भी है तो एक आ परसीना देखो बाई का आ भी नुठता है भी इदा ही है कणक अपनी सवा का बीज है भी
ਤੇ ਆ 27 ਹੈ ਨਾ 27 ਵਾਲੇ ਦਾ 1734 ਬੀਜ ਬਾਈ ਜਿਹੜਾ ਆਪਾਂ ਬੀਜਿਆ ਦਾ ਬਾਈ ਐਨ ਸੰਗਣੀ ਹੈ ਬਾਈ ਸੰਗਣੀ ਵੀ ਆਪਾਂ ਬੀਜ ਵੀ ਉਹੀ ਜਿੰਨਾ ਉਹਨਾਂ ਨੇ ਕਿਹਾ ਉਹਨਾਂ ਹੀ ਪਾਇਆ ਮਤਲਬ ਕਿ ਇਹ ਕਿਹਾ ਹੈ ਕਿ ਬੀਜ ਨੇ ਬੂਝਾ ਜ਼ਿਆਦਾ ਕਰਦੀ ਬੂਝਾ ਕਿੰਨਾ ਬੀਜ ਪਾਇਆ ਇਹ ਵੀਰੇ ਆਪਾਂ ਨੂੰ ਉਹਨਾਂ ਨੇ ਦੇਈ ਤੀ 34-35 ਕਿਲੋ ਦੀ ਥੈਲੀ ਹੁੰਦੀ ਹੈ ਜੀ ਇਹ ਕਿੱਲੇ ਦੀ ਕਿੱਲੇ ਦੀ ਅੱਛਾ ਉਹਨਾਂ ਨੇ ਕਿਹਾ ਤਾਂ ਕਿ ਆਪਾਂ ਨੂੰ ਦੇ ਤਾ ਉਹੀ ਇੱਕ ਥੈਲੀ ਦੇ ਤੀ ਸੀ ਉਹਤੇ ਉੱਪਰ ਆਪਾਂ 40 ਕਿਲੋ 45 ਕਿਲੋ ਮੰਨ ਕੇ ਪਾਇਆ ਜੀ ਮੰਨ ਕੇ ਪਾਇਆ ਕਿਉਂਕਿ ਛਿੱਟੇ ਕੇ ਬੀਜੀ ਹੈ ਛਿੱਟੇ ਗਿੱਲ ਫਿਰ ਸ਼ਾਮ ਦਾ ਟਾਈਮ ਤਾਂ ਬਾਈਕ ਨਾ ਛਿੱਟੇ ਵਾਲੀ ਕਈ ਵਾਰ ਉੱਪਰ ਰਹਿੰਦੀ ਜੰਮਦੀ ਨਹੀਂ ਹੈਗੀ ਨਹੀਂ ਗੱਲ ਇਹ ਤਾਂ ਕਿ ਭਾਜੀ ਆਪਾਂ ਨੇ ਇਹ ਗੱਲ ਐਂ ਕਰੀ ਹੈ ਕਿ ਜੱਗੇ ਨੇ ਮੈਨੂੰ ਇਹ ਸਲਾਹ ਦੇਈ ਕਹਿੰਦਾ ਵੀ ਆਪਾਂ ਸੈੱਟ ਨਹੀਂ ਕਰਿਆ ਵਾ ਵੀ ਫਾਲਤੂ ਬੀਜ ਫਿਰ ਬੀਜ ਘੱਟ ਗਿਆ ਫਿਰ ਆਪਾਂ ਹੁਣ ਬੀਜ ਇਹ ਮਿਲਣਾ ਹੈ ਨਹੀਂ ਕਰੀ ਆਉਂਗੇ ਕਿਆ ਕਿਉਂਕਿ ਉਸ ਟਾਈਮ ਇੱਕੇ ਥੈਲੀ ਅਵੇਲੇਬਲ ਸੀ ਉਸ ਟਾਈਮ ਫਿਰ ਜੱਗੇ ਨੇ ਮੈਨੂੰ ਇਹ ਸਲਾਹ ਦੇਈ ਕਿ ਆਪਾਂ ਛਿੱਟਾ ਦਿੰਦੇ ਛਿੱਟਾ ਦੇ ਲਿਆ ਫਿਰ ਮੈਂ ਛਿੱਟਾ ਦਿਆ ਸਾਰੇ ਮਾਂ ਤੇ ਸਾਰੀ ਛਿੱਟੇ ਨਾਲ ਬੀਜੀ ਹੈ ਮਤਲਬ ਕਿ ਬੀਜ ਐ ਨਹੀਂ ਹੈਗਾ ਕਿਤੇ ਤੱਗੀ ਹੈ ਤੱਗੀ ਕਿਤੇ ਨਹੀਂ ਖਾਲੀ ਹੈਗੀ ਐਨ ਸਹੀ ਐਨ ਸਹੀ ਬਰਾਬਰ ਹੋਇਆ ਵਾ ਸਾਰਾ ਕੁਛ ਤੇ ਇੱਕ ਗੱਲ ਹੋਰ ਹੈ ਵੀ ਝੁੰਡੇ ਵਗੈਰਾ ਆਪਾਂ ਨੇ ਅੱਗ ਲਾਈ ਨਹੀਂ ਤੀ ਹੈਗੀ ਉਹ ਵਿੱਚੇ ਬਾਏ ਆ ਡਬਲ ਬਾਈ ਕਰਾਈ ਭਾਈ ਉਹਦੇ ਕਰਕੇ ਵੀ ਥੋੜਾ ਜਿਹਾ ਬੀਜ ਜ਼ਿਆਦਾ ਪਾਉਣਾ ਪੈਂਦਾ ਹੈ ਹਾਂ ਨਹੀਂ ਆਪਾਂ ਕਰਾਈ ਵੈਸੇ ਵੀ ਮੈਂ ਤਾਂ ਡਬਲ ਬਾਈ ਕਰਾਈ ਹੈ ਉਹਦੇ ਨਾਲ ਫਿਰ ਪਹਿਲਾਂ ਪਾਣੀ ਛੱਡ ਕੇ ਬਾਈ ਕਰਾ ਕੇ ਰੱਖੀ ਉਹ ਗਲ ਗਏ ਫਿਰ ਉਹਦੇ ਬਾਅਦ ਫਿਰ ਆਪਾਂ ਤਵੀਆਂ ਦੀ ਪਾੜ ਪਾ ਕੇ ਰੂਟਾਵੀਟਰ ਨਾਲ ਵਾਹ ਕੇ ਸੁਆਗਾ ਸੁਗਾ ਦੇ ਕੇ ਤਾਂ ਕਿਤੇ ਤਿਆਰ ਹੋਏ ਆਪਣੇ ਖੇਤ ਮਤਲਬ ਕਿ ਉਹੀ ਉਨਾ ਹੀ ਖਰਚਾ ਜ਼ਿਆਦਾ ਵੱਧ ਜਾਂਦਾ ਬਾਈ ਗੋਲੀ ਡੰਡਾ ਜਮਾ ਹੀ ਨਹੀਂ ਕਰਨੀ ਸਪਰੇ ਬਾਈ ਜੀ ਹੋਊਗਾ ਤਾਂ ਕਰੂੰਗੇ ਯਾਰ ਲੱਟ ਕਣਕ ਬੀਜੀ ਲੇਟ ਇੱਕ ਦਾਣਾ ਵੀ ਨਹੀਂ ਜੰਮਿਆ ਪਤਾ ਨਹੀਂ ਕਿਆ ਗੱਲ ਆ ਬਾਬੇ ਦੀ ਕਿਰਪਾ ਨਾਲ ਬਾਕੀ ਰੇਹ ਪਾਏ ਹੈ ਦੋ ਹਾਂ ਤੇ ਥੋੜੀ ਜਗ੍ਹਾ ਹੈ ਮਤਲਬ ਕਿ ਉਹ ਉੱਧਰ ਆਪਣਾ ਦੋ ਕਿਆਰੇ ਉਹ ਆ ਜਿਹਦੇ ਮੈਂ ਗੁੱਲੀ ਡੰਡਾ ਬਾਕੀ ਕਿਸੇ ਖੇਤ ਮੈਂ ਗੁੱਲੀ ਡੰਡਾ ਨਹੀਂ ਜੀ ਆਪਣੇ ਬਾਬੇ ਦੀ ਕਿਰਪਾ ਰਹੀ ਸਹੀ ਹੈ ਸਾਰਾ ਸਹੀ ਹੈ ਤੇ ਮਾੜਾ ਜਿਹਾ ਉਹ ਪੱਤਾ ਜਿਹਾ ਹੋਇਆ ਜਿਹੜਾ ਮੈਂ ਤੁਹਾਨੂੰ ਦਿਖਾਉਂਦਾ ਆਹ ਉਹ ਵੀ ਕਿਤੇ ਕਿਤੇ ਹੋਇਆ ਬਾਕੀ ਹੁਣ ਤਾਂ ਕਣਕ ਉੱਪਰ ਲੰਘ ਗਈ ਯਾਰ ਹੁਣ ਕੋਈ ਕਰਨ ਦਾ ਕੋਈ ਫਾਇਦਾ ਨਹੀਂ ਕੱਖ ਜਿਹਾ ਹੋਇਆ ਇਹ ਆ ਪੱਤਾ ਜਿਹੜਾ ਪੱਤਾ ਹੁੰਦਾ ਬਾਈ ਹੋਰ ਦੱਸ ਵੀ ਬੀਬੀ ਕਿੰਨਾ ਕੁ ਕੰਮ ਕਰਦੀ ਹੈ ਬਾਈ ਜੀ ਸਾਰਾ ਕੁਛ ਪਿੱਛੇ ਸਾਂਭ ਲੈਂਦੀ ਹੈ ਠੀਕ ਹੈ ਬਾਕੀ ਦੇਖ ਯਾਰ ਤੇ ਸਾਹਮਣੇ ਹੋ ਆ ਮੈਂ ਤਾਂ ਹੁਣ ਡਿਊਟੀ ਤੇ ਆਇਆ ਮੈਂ ਕਿਹਾ ਤਾਂ ਮੈਂ ਕਿਹਾ ਚਲੋ ਮੈਂ ਜੇ ਲੇਟ ਹੋ ਗਿਆ ਮਾੜਾ ਮੋਟਾ ਪੰਡਾ ਬਾਜੀ ਉਹ ਕੱਖ ਵੱਢ ਕੇ ਪੰਡਾ ਪਾ ਕੇ ਲੰਘੀ ਦੇਖੋ ਵੀ ਹੁਣ ਜਿਹੜਾ ਰਹਿੰਦਾ ਹੁੰਦਾ ਉਹਦੇ ਨਾਲ ਤੂੜੀ ਪਾਉਣੀ ਹੈ ਘੱਟ ਹੈ ਉਹ ਮੈਂ ਆਪੇ ਪਾਲਣੀ ਇੰਨਾ ਕਾ ਵੀ ਪੰਡਾ ਵੀ ਪਾ ਗਈ ਦੇਖੋ ਤੂੜੀ ਦਾ ਪੰਡਾ ਬੰਨ ਕੇ ਰੱਖ ਗਈ ਵੀ ਕਿਤੇ ਪਰੇਸ਼ਾਨ ਨਾ ਹੋਵੇ ਮੁੰਡਾ ਮੇਰਾ ਕੱਖ ਵੀ ਵੱਢ ਗਈ ਵੀਰੇ ਫੁੱਲ ਮਿਹਨਤ ਕਰਦੀ ਬਾਪੂ ਜਿੰਨਾ ਹੀ ਕੰਮ ਕਰਦੀ ਹੈ ਬਾਕੀ ਸਵੇਰੇ ਤੈਨੂੰ ਉਹਨੂੰ ਪਤਾ ਹੀ ਹੁੰਦਾ ਸਵੇਰੇ ਗੋਹਾ ਗੋਹਾ ਚੱਕਣਾ ਹੁੰਦਾ ਹੋਰ ਕੰਮ ਕਰਨੇ ਹੁੰਦੇ ਆ ਨਾ ਵੀਰੇ ਪਤਾ ਕਿਆ ਗੱਲ ਹੈ ਮਾਣਾ ਵੀਰ ਵੀ ਆਪੇ ਚੱਕਦਾ ਗੋਹਾ ਮੈਂ ਵੀ ਆਪੇ ਚੱਕਦਾ ਨਿੰਮਾ ਵੀ ਸਾਡੀ ਆਦਤ ਅਸੀਂ ਆਪੇ ਕੰਮ ਕਰਨੇ 'ਚ ਖੁਸ਼ੀ ਹੈ ਮਤਲਬ ਕਿ ਵੀ ਬਾਈ ਇਹ ਤਾਂ ਚਲੋ ਆਪਣਾ ਤੂੰ ਤਾਂ ਉਹਦੇ ਨਾਲ ਕਰਦਾ ਸਾਈਕਲ ਨਾਲ ਢੋਂਦਾ ਮੈਂ ਫਿਰ ਆਪਣਾ ਬਾਈ ਸਿਰ ਪਰੇ ਕਰਦਾ ਹੈ ਨਾ ਬਾਈ ਦਾ ਥੋੜਾ ਜਿਹਾ ਹੈਗਾ ਜਿਹੜਾ ਦੂਰ ਹੈ ਮਾੜਾ ਮਤਲਬ ਕਿ ਘਰ ਤੇ ਥੋੜਾ ਜਿਹਾ ਦੂਰ ਹੈ ਦੂਰ ਹੈ ਮੇਰਾ ਥੋੜਾ ਜਿਹਾ ਜ਼ਿਆਦਾ ਦੂਰ ਹੈ ਤੇ ਮੈਨੂੰ ਬੰਦਾ ਬੁਲਾਉਣ ਨਾਲ ਸੌਖਾ ਇਹ ਹੈ ਕਿ ਮੈਂ ਇਕੱਲੇ ਹੀ ਭਰ ਕੇ ਇਕੱਲੇ ਹੀ ਚੱਕ ਕੇ ਸਿੱਟਿਆ ਹੁੰਦਾ ਜਾਂਦਾ ਫਿਰ ਮੇਰਾ ਐ ਆ ਮੈਨੂੰ ਲਾਲਚ ਹੋ ਜਾਂਦਾ ਮੇਰੇ ਖੇਤਾਂ ਦੇ ਨਾਲੇ ਡੈਰੀ ਆ ਨਾਲੇ ਮੈਂ ਦੁੱਧ ਪਾਇਆ ਹੁੰਦਾ ਨਾਲੇ ਗੋਹਾ ਗੇਰਿਆ ਹੁੰਦਾ ਦੋ ਕੰਮ ਕਰਿਆ ਹੁੰਦਾ ਇੱਕ ਵਾਰ ਉਹ ਨਿਬੜ ਜਾਂਦਾ ਫਿਰ ਨਹੀਂ ਕਿਉਂਕਿ ਡੈਰੀ ਦੇ ਪਿੱਛੇ ਹੀ ਖੇਤ ਹੈ ਕਈ ਵਾਰ ਮੈਂ ਕੱਖ ਵੀ ਵੱਢ ਲਿਆ ਹੁੰਦਾ ਪਿੱਛੇ ਤੇ ਤਿੰਨੇ ਚੀਜ਼ਾਂ ਮੇਰੇ ਕੋਲ ਆ ਢੇਰ ਵੀ ਡੈਰੀ ਤੇ ਸਾਰਾ ਕੁਛ ਯਾਰ ਨੇੜੇ ਖੇਤਾਂ ਦਾ ਫਾਇਦਾ ਹੀ ਹੈ ਯਾਰ ਹੁਣ ਮੈਂ ਲੇਟ ਆਇਆ ਮੈਂ ਜੇ ਹੁਣ ਤੇ ਵੀ ਵੱਢਣ ਲੱਗ ਜਾ ਮੈਂ ਘਰ ਦੇ ਨੇੜੇ ਆ ਮੈਂ ਵੱਢ ਕੇ 3-4 ਭਰੀਆਂ ਸੁੱਟ ਦੇਣੀ ਆ ਜਿੱਦਾਂ ਜੇ ਇਹਦੇ ਖੇਤ ਦੇ ਨੇੜੇ ਮਤਲਬ ਘਰ ਦੇ ਕੋਲ ਕੱਖ ਹੋਵੇ ਬੀਬੀ ਨੇ ਇਕੱਲੀ ਨੂੰ ਵੱਢ ਕੇ ਸੁੱਟ ਲੈਣੇ ਹੁਣ ਦੂਰ ਕਰਕੇ ਬੀਬੀ ਰੇੜਾ ਲੈ ਕੇ ਆਉਂਦੀ ਥੋੜਾ ਬੱਚਾ ਪਰੇਸ਼ਾਨ ਕਰਦਾ ਹੈ ਪਹਿਲਾਂ ਤਾਂ ਐਂ ਤਾਂ ਯਾਰ ਪਹਿਲਾਂ ਆਪਣੇ ਬੋਲ ਦੇ ਸਾਊ ਦਾ ਹਨਾ ਪਹਿਲਾਂ ਥੋੜਾ ਜਿਹਾ ਕੁਛ ਨਹੀਂ ਕਹਿੰਦਾ ਉਹਦਾ ਬੋਲਦ ਹੈਰਾਨ ਕਰਦਾ ਵੀ ਇਹ ਟੱਕਰ ਸਿੰਘ ਜਿਹਾ ਮਾਰਨ ਲੱਗ ਜਾਂਦਾ ਤਾਂ ਕਰਕੇ ਫਿਰ ਇੱਕ ਦੋ ਵਾਰੀ ਬਾਈ ਇਹਨੇ ਰਗੜਿਆ ਮੋਢੇ ਉਹ ਮਾਰੇ ਦੋ ਤਿੰਨ ਵਾਰ ਮਨੇ ਨੇ ਵੀ ਮੋਢੇ ਉਹ ਮਾਰੇ ਨੇ ਦੋ ਤਿੰਨ ਵਾਰ ਕਿਉਂਕਿ ਇਹਨੂੰ ਹੁਣ ਡੰਡਾ ਲੈ ਕੇ ਖੋਲਣਾ ਪੈਂਦਾ ਥੋੜਾ ਜਿਹਾ ਮਤਲਬ ਕਿਹਾ ਹੋ ਗਿਆ ਮਨੇ ਯਾਰ ਇਹ ਥੋੜਾ ਜਿਹਾ ਨਾ ਮਤਲਬ ਕਿ ਜਿਕਣਾ ਆਪਾਂ ਡੰਗਰ ਦੀ ਆਦਤ ਖਰਾਬ ਹੋ ਜਾਂਦੀ ਹੈ ਆਦਤ ਖਰਾਬ ਕਿਉਂਕਿ ਹੁਣ ਯਾਰ ਮੈਂ ਲੈ ਕੇ ਆਉਂਦਾ ਇਕੱਠੀ ਤੂੜੀ ਲੈ ਜਾਂਦਾ ਏ ਕੱਖ ਦਾ ਚਲੋ ਕੱਖ ਹੁਣ ਤੇਰੇ ਸਾਹਮਣੇ ਉੱਠ ਨਹੀਂ ਰਹੇ ਠੀਕ ਹੈ ਜਦ ਲੈ ਫਿਰ ਵਿੱਚ ਨੂੰ ਦੋ ਤਿੰਨ ਵਾਰੀ ਲੈ ਜਾਣੇ ਦੋ ਦਿਨ ਦੇ ਫਿਰ ਦੋ ਦਿਨ ਤੇ ਬਾਅਦ ਜਦ ਆਪਾਂ ਆਉਂਦੇ ਹਾਂ ਡੰਗਰ ਦੀ ਆਦਤ ਖੜੇ ਦੀ ਖਰਾਬ ਹੋ ਜਾਂਦੀ ਹੈ ਡੰਗਰ ਚਮਲ ਜਾਂਦਾ ਏ ਫਿਰ ਉਹ ਗੱਲ ਕਰਕੇ ਹੁੰਦਾ ਬਾਈ ਲੈ ਜਾਂਦਾ ਦੋ ਦਿਨ ਦੇ ਕੱਖ ਫਿਰ ਦੋ ਦਿਨ ਬੱਛਾ ਖੜਦਾ ਘਾੜ ਫਿਰ ਚਮਲ ਜਾਂਦਾ ਘਰ ਖੜਨੇ ਕਰਕੇ ਤੇ ਉਹ ਹਿਸਾਬ ਨਾਲ ਬਾਈ ਫਿਰ ਮਾੜਾ ਮੋਟਾ ਭੂਸਰ ਦਾ ਦੋ ਤਿੰਨ ਵਾਰੀ ਨੇ ਮੇਰੇ ਮਾਰੇ ਆ ਇੱਥੇ ਆਹ ਸ਼ੋਲਡਰ ਦੇ ਇਹਨੇ ਮਾਰਿਆ ਵੀ ਸਿੰਘ ਗੜੋਏ ਨਾ ਦੋ ਤਿੰਨ ਵਾਰੀ ਚਲੋ ਹੁਣ ਸੁਧਰਿਆ ਵਾ ਹੁਣ ਨਹੀਂ ਬਹੁਤਾ ਕਰਦਾ ਹੈਗਾ ਕਿਉਂਕਿ ਆਪਾਂ ਇਹਨੂੰ ਫਿਰ ਕਹਿੰਦੇ ਨਾ ਉਹੀ ਹੈ ਨਾ ਲੱਤਾਂ ਦੇ ਭੂਤ ਕਿੱਥੇ ਮੰਨਦੇ ਆ ਫਿਰ ਇਹਦੇ ਪਰ ਥੋੜਾ ਜਿਹਾ ਤਾਂ ਲਾਏ ਇਹਦੇ ਹੱਥ ਇਹਨੂੰ ਲਾਏ ਆ ਫਿਰ ਹੁਣ ਤੇ ਉਦਣ ਦਾ ਸਹੀ ਹੈ ਸਹੀ ਹੈ ਬਾਈ ਉਹ ਦਿਖਾ ਦਈਏ ਜਿਹੜਾ ਬਰਸੀਨ ਜਿਹਾ ਵਿਜੇ ਪਏ ਕਿਹੜਾ ਕਾ ਹੈ ਉਹ ਯਾਰ ਮੱਖਣ ਕਾ ਹੈ ਬਾਈ ਮੱਖਣ ਕਾ ਦਿਖਾ ਦਿੰਦੇ ਤੁਹਾਨੂੰ ਇੱਕ ਵਾਰ ਬੈਕ ਕੈਮਰੇ ਗੱਲ ਮੱਖਣ ਕਾ ਇਹ ਹੈਗਾ ਜਿਕਣਾ ਅੰਗਰੇਜ਼ੀ ਕਾ ਹੁੰਦਾ ਏ ਇਹ ਜੇ ਧਾਨਾਂ ਦੀ ਪਨੀਰੀ ਲਮੰਗਣ ਹਾਂ ਦੇਖੋ ਇਹ ਦੇਖੋ ਇਹ ਨਾ ਜਿਉਂ ਜਿਉਂ ਆਪਾਂ ਇਹਨੂੰ ਹੁਣ ਇਹਨੇ ਬੜਾ ਹੋ ਕੇ ਆਪਾਂ ਨੇ ਘੱਟੋ ਘੱਟ ਐਡਾ ਕੱਢਣਾ ਇਹ ਐਡਾ ਕਰਨਾ ਹੈ ਐਡਾ ਕਰ
ਆ ਸਾਈਡ ਬਾਈ ਜਵੀ ਹੈ ਜਵੀ ਵੀ ਬਾਈ ਕਹਿੰਦਾ ਹੁਣ ਪੂਰੀ ਬੜੀ ਕਰਕੇ ਵੱਢਣੀ ਹੈ ਹੁਣ ਦੇਖ ਐਡੀ ਮਤਲਬ ਕਿ ਕਿਤੇ ਤਾਂ ਬਾਈ ਆਪਾਂ ਕਰੀ ਦੀ ਸਪਰੇ ਮਤਲਬ ਕਿਤੇ ਤਾਂ ਹੋ ਗਈ ਲੱਤ ਦੇ ਇੱਥੇ ਤੱਕ ਆ ਗਈ ਗੋਡੇ ਦੇ ਥੱਲੇ ਤਾਂ ਹੀ ਪਰ ਹੁਣ ਮੈਂ ਕਹਿੰਦਾ ਵੀ ਥੋੜੀ ਖੜਾ ਕੇ ਵੱਢੀ ਤਾਂ ਕਿ ਯਾਰ ਡੰਗਰ ਵੀ ਕਿਤੇ ਕਿਤੇ ਜ਼ਿਆਦਾ ਉੱਠ ਖੜੀ ਤੇ ਕਿਤੇ ਕਿਤੇ ਥੋੜੀ ਜੀ ਘੱਟ ਉੱਠੀ ਹੈ ਹਾਂ ਵੀ ਕਿਕਣਾ ਆਪਣਾ ਡੰਗਰ ਹੁਣ ਆਪਣੇ ਯਾਰ ਵਿਚਾਰੇ ਭੁੱਖੇ ਰਹੇ ਹੈ ਨਾ ਬਰਸੀਨ ਦਾ ਘਾਟਾ ਝੱਲਿਆ ਉਹਨਾਂ ਨੇ ਮਨੇ ਉਹ ਕੁੱਪ ਹੈ ਜੀ ਜੇ ਤੂੜੀ ਪਈ ਹੈ ਨਾ ਬਾਈ ਹਾਂ ਵੀਰੇ ਮੈਂ ਫਿਰ ਮੇਰੇ ਸ਼ੈੱਡ ਨਹੀਂ ਹੈ ਜੇ ਆਪਾਂ ਨੇ ਇਹਨੇ ਆਹੀ ਕਰਿਆ ਵਾ ਕੁੱਪ ਦਾ ਹੀ ਕੰਮ ਕਰਦਾ